नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। बठिंडा की खेता सिंह बस्ती में लोगों ने मां बेटे पर तेज धार हथियारों से किया हमला। मां की मौत, बेटा गंभीर घायल। संगरूर पुलिस ने कुछ दिन पहले हुई स्नैचिंग की वारदात में एक आरोपी को किया काबू। 10,000 की नकदी, एक मोबाइल किया बरामद। बठिंडा के बस स्टैंड के पीछे बनी आरओ स्पेयर पार्ट्स और बिजली की दुकान में लगी आग। दमकल विभाग की 3 गाड़ियों ने मौके पर पहुंचकर पाया काबू। और अब हलचल विस्तार से। बठिंडा की खेता सिंह बस्ती में दिन दिहाड़े एक बड़ी घटना घटित हुई। इस दौरान राजस्थान से आकर खेता सिंह बस्ती में काम कर रहे मां बेटे पर तेज धार हथियारों से हमला किया गया, जिसमें मां की मौत हो गई है, जबकि बेटे को इलाज के लिए निजी अस्पताल में भर्ती करवाया गया है। वहीं घटना की सूचना मिलते ही पुलिस प्रशासन मौके पर पहुंच गया और फॉरेंसिक टीम को भी मौके पर बुलाया गया। मिली जानकारी के मुताबिक करियाने का काम करने वाला विशाल नामक नौजवान अपनी माँ के साथ एक खेता सिंह बस्ती में दुकान चलाता था। उनके पड़ोसियों ने बताया कि सुबह जब एक व्यक्ति उनकी दुकान में दूध लेने आया तो उसकी ओर से वहां पर खून के छींटे दिखे गए, जिसकी सूचना पुलिस को दे दी गई। इस मौके पर डीएसपी सिटी गुरप्रीत सिंह ने बताया कि विशाल गंभीर घायल है, जिसे इलाज के लिए निजी अस्पताल पहुंचा दिया गया है, जबकि उसकी माता की मौत हो चुकी है। उनके द्वारा घटना की जांच की जा रही है और फॉरेंसिक टीम द्वारा भी अलग अलग पहलुओं पर काम किया जा रहा है। देखिए, गल बात हुई है कि मैं हुई है परे मुंडा करियाने का काम करता सी, माँ नाल रहिंदा सी। पहला इहदे पापा जी काम करते सी, 20-22 साल तो काम करते है। ਉਹਦੇ ਤੋਂ ਬਾਅਦ ਰਾਤ ਪਤਾ ਨਹੀਂ ਇਹੋ ਜਿਹਾ ਕਿ ਫਿਰ ਉਹ ਤੋਂ ਬਾਅਦ ਬੱਚਾ ਖੁਦ ਕਰਨ ਲੱਗ ਗਿਆ। ਆਪਦਾ ਮਿਹਨਤੀ ਬੱਚਾ ਸੀਗਾ, ਬਹੁਤ ਵਧੀਆ ਮਿਹਨਤ ਕਰਦਾ ਸੀ, ਪਰ ਉਹ ਤੋਂ ਬਾਅਦ ਰਾਤ ਪਤਾ ਨਹੀਂ ਵੀਰੇ ਇਹੋ ਜਿਹਾ ਕੀ ਕੁਛ ਹੋਇਆ ਕੀ ਨਹੀਂ ਹੋਇਆ। ਸਵੇਰੇ ਜਦੋਂ ਅਸੀਂ ਸਾਰੇ ਜਣੇ ਇਕੱਠੇ ਹੋਏ, 5:30 ਵਜੇ ਦੁਕਾਨ ਖੋਲ੍ਹ ਲੈਂਦਾ, ਅੱਜ ਖੋਲ੍ਹੀ ਨਹੀਂ। ਸਾਨੂੰ ਥੋੜ੍ਹਾ ਡਾਊਟ ਹੋਇਆ ਜਦੋਂ ਦੇਖਿਆ ਤਾਂ ਇਹਨਾਂ ਦੇ ਖੂਨਮ ਖੂਨ ਹੋਇਆ ਪਿਆ ਸੀ ਵੀਰੇ। ਹੁਣ ਪਤਾ ਲੱਗਿਆ ਗਾ ਸਰ ਵੀ ਮਾਤਾ ਜੀ ਦਾ ਕੀ ਲੱਗਦਾ ਲੁੱਟ ਖੋਹੀ ਸਰ? ਹੋ ਲੱਗਦਾ ਤਾਂ ਇੱਦਾਂ ਦਾ ਹੀ ਹੈ ਜੀ, ਵੀ ਲੁੱਟ ਖੋਹੀ ਹੋਈ ਹੈ। ਕੰਨ ਦੀ ਵਾਲੀਆਂ ਵੁਲੀਆਂ ਪਾਈਆਂ ਸੀ, ਹੈ ਨਹੀਂ ਕਹਿੰਦੇ। ਕੰਨ 'ਚ ਵਾਲੀਆਂ ਪਾਈਆਂ ਸੀ, ਆਂਟੀ ਨੇ ਕੜਾ ਪਾਇਆ ਸੀ, ਉਹ ਹੈ ਨਹੀਂ। ਅਤੇ ਆਂਟੀ ਦੇ ਸੱਟ ਵੀ ਬਹੁਤ ਜ਼ਿਆਦਾ ਬੱਚੀ ਹੋਈ ਹੈ। ਦੱਸਿਆ ਜਾ ਰਿਹਾ ਤੁਸੀਂ ਨਸ਼ੇੜੀ ਪਾਲੇ? ਹਾਂ, ਇੱਥੇ ਨਸ਼ੇੜੀ ਬਹੁਤ ਜ਼ਿਆਦਾ। ਆਂਟੀ ਦਾ ਡੈਥ ਹੀ ਹੋ ਗਈ ਵੀਰੇ, ਕਨਫਰਮ ਹੋ ਗਿਆ। ਹਾਂਜੀ। ਅਤੇ ਦੂਜਾ ਮੁੰਡਾ? ਉਹਨਾਂ ਦਾ ਹਜੇ ਕੁਛ ਪਤਾ ਨਹੀਂ ਜੀ, ਹੋਸਪਿਟਲ 'ਚ। ਕਿੰਨੀ ਉਮਰ ਹੈ ਉਹਦੀ? 37-38 ਸਾਲਾਂ ਦੇ ਹੈਗੇ ਜੀ। ਮੈਰਿਡ ਹੈ ਮੈਡਮ? ਮੈਰਿਡ, ਹਾਂਜੀ ਮੈਰਿਡ ਹੋ ਗਏ ਸੀਗੇ। ਉਹਨਾਂ ਦਾ ਕਿੰਨੇ ਕੁ ਬੱਚੇ? ਉਹਨਾਂ ਦਾ ਇੱਕ ਬੱਚਾ ਸੀ ਜੀ, ਉਹਦੀ ਡੈਥ ਹੋ ਗਈ। ਉਸ ਤੋਂ ਬਾਅਦ ਉਹਨਾਂ ਦਾ ਡਿਵੋਰਸ ਹੋ ਗਿਆ, ਵਾਈਫ ਵੀ ਚਲੀ ਗਈ, ਹੁਣ ਸਿਰਫ ਮਾਂ ਬੇਟੇ ਇੱਥੇ ਰਹਿੰਦੇ ਸੀ। ਇਹ ਖੇਤਾ ਸਿੰਘ ਬਸਤੀ ਹੈ, 2 ਨੰਬਰ ਗਲੀ ਹੈ, ਅਤੇ ਇਹਦੇ ਵਿੱਚ ਸਾਨੂੰ ਸੁਬਹਾ ਇਨਫੋਰਮੇਸ਼ਨ ਮਿਲੀ ਸੀ ਕੁਛ ਬਲੱਡ ਬਾਹਰ ਆ ਰਿਹਾ ਘਰ ਤੋਂ, ਤਾਂ ਅਸੀਂ ਆ ਕੇ ਦੇਖਿਆ ਅਤੇ ਇੱਥੇ ਇੱਕ ਵਿਕਾਸ ਪੁੱਤਰ ਕੇਸ਼ ਕੁਮਾਰ ਅਤੇ ਮਧੂ ਰਾਣੀ, ਜਿਹੜੇ ਕਿ ਮਾਂ ਪੁੱਤ ਰਹਿੰਦੇ ਨੇ, ਇਹ ਨਾਲ ਹੀ ਆਪਣੀ ਦੁਕਾਨ ਕਰਦੇ ਨੇ ਅਤੇ ਇਸੇ ਘਰ ਦੇ ਵਿੱਚ ਜੋ ਪਿੱਛੇ ਹੈ ਘਰ, ਇੱਥੇ ਰਹਿ ਰਹੇ ਨੇ। ਇਹਨਾਂ ਦੇ ਹੈੱਡ ਇੰਜਰੀ ਹੈ, ਸਿਰ ਦੀਆਂ ਸੱਟਾਂ ਨੇ, ਜਿਹੜੀ ਕਿ ਮਧੂ ਰਾਣੀ ਹੈ ਉਹਦੀ ਹੋਸਪਿਟਲ 'ਚ ਡੈਥ ਹੋ ਗਈ ਹੈ। ਅਜੇ ਵਿਕਾਸ ਗੋਇਲ ਦਾ ਇਲਾਜ ਚੱਲ ਰਿਹਾ ਹੈ, ਜਿਹਨੂੰ ਕਿ ਪ੍ਰਾਈਵੇਟ ਹੋਸਪਿਟਲ ਸ਼ਿਫਟ ਕੀਤਾ ਹੋਇਆ। ਇਹਦੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਅਤੇ ਦੇਖ ਰਹੇ ਹਾਂ। ਸਾਡੇ ਨਾਲ ਵੱਖ ਵੱਖ ਟੀਮਾਂ, ਟੈਕਨੀਕਲ ਟੀਮ ਸਾਡੇ ਨਾਲ ਆਈਆਂ ਹੋਈਆਂ ਨੇ, ਸਾਡੇ ਨਾਲ ਫੋਰੈਂਸਿਕ ਸਾਇੰਸ ਟੀਮ ਸਾਡੇ ਨਾਲ ਆਈ ਹੋਈ ਹੈ ਅਤੇ ਹੋਰ ਸਾਡੇ ਕੋਲ ਅਧਿਕਾਰੀ ਆਏ ਹੋਏ, ਜੋ ਅਸੀਂ ਪਬਲਿਕ ਨਾਲ ਆਸੇ ਪਾਸੇ ਜੋ ਕੁਛ ਵੀ ਅਸੀਂ ਇਨਫੋਰਮੇਸ਼ਨ ਗੈਟ ਕਰ ਰਹੇ ਹਾਂ, ਉਸ ਤੋਂ ਇਲਾਵਾ ਜੋ ਜਿਹੜੇ ਅਕਿਊਜ਼ ਆ, ਤਾਂ ਕਿ ਜਲਦੀ ਟਰੇਸ ਕਰ ਸਕੀਏ। ਬਿਊਰੋ ਰਿਪੋਰਟ, ਦੈਨਿਕ ਸਵੇਰਾ ਟੀਵੀ। सुनाम के सराफा बाजार में अपनी बहन के साथ पैदल जा रही पोलैंड से सुनाम आई महिला से पर्स छीन 2 नौजवान फरार हो गए। इस छीना झपटी के दौरान महिला नीचे गिरने से घायल हो गई। पूरी घटना सीसीटीवी कैमरे में कैद हो गई है। महिला के पर्स में सोने चांदी के गहने और 50,000 की नकदी थी। इस मामले में पुलिस ने कार्यवाही करते हुए सीसीटीवी फुटेज के आधार पर सोशल मीडिया की मदद से एक दोषी को 10,000 की नकदी और एक मोबाइल के साथ गिरफ्तार कर लिया है। इस संबंधी और अधिक जानकारी देते हुए डीएसपी भरपूर सिंह ने मीडिया से मुखातिब होते हुए यह बताया कि पकड़े गए कथित आरोपी पर पहले भी कई केस दर्ज हैं, जिन्होंने लूट के 50,000 में से 9,000 का नशा भी खरीदा है। उन्होंने कहा कि दूसरे फरार आरोपी को पकड़ने के लिए छापेमारी की जा रही है। संगरूर से हलचल के लिए जसवीर मान की रिपोर्ट। देखो, मुझे सराफा बाजार चल गए, कहते चलो चल जाने, पंजेबा वगैरह लेनिया सी, तो वो जिदा ही गए
ਪੰਜੇਬਾ ਲੈਣ ਤੇ ਉੱਥੇ ਜਾ ਕੇ ਨਾ ਉਹਨਾਂ ਦੇ ਪਿੱਛੇ ਮੁੰਡੇ ਲੱਗ ਗਏ ਤੇ ਜਿੱਦਾਂ ਹੀ ਉਹ ਪੰਜੇਬਾ ਪੰਜੇਬਾ ਲੈ ਕੇ ਬਾਹਰ ਆਏ ਜੀ ਉਹਨਾਂ ਨੇ ਨਾ ਬੈਗ ਪਾਇਆ ਸੀ ਆਪਣਾ ਸਲਿੰਗ ਬੈਗ ਇੱਦਾਂ ਅਤੇ ਉਹ ਮੁੰਡਿਆਂ ਨੇ ਕੀ ਕੀਤਾ ਜਦੋਂ ਦੇਖਿਆ ਵੀ ਕੋਈ ਹੈ ਨਹੀਂ ਗਾ ਪਿੱਛੋਂ ਆਏ ਸਕੂਟਰੀ 'ਤੇ ਅਤੇ ਉਹਨਾਂ ਨੇ ਝਪੱਟਾ ਮਾਰ ਕੇ ਜਿੱਦਾਂ ਹੀ ਪਰਸ ਖੋਇਆ ਨਾਲ ਹੀ ਮੇਰੇ ਮਾਸੀ ਨੂੰ ਘੜੀਸ ਦੇ ਲੈ ਗਏ ਅਤੇ ਉਹ ਗਿਰ ਗਏ ਉਹਨਾਂ ਦੇ ਕਾਫੀ ਸੱਟਾਂ ਲੱਗੀਆਂ ਉਹਨਾਂ ਦੇ ਦੰਦ ਵੀ ਟੁੱਟ ਗਿਆ ਅਤੇ ਸਿਰ 'ਤੇ ਵੀ ਕਾਫੀ ਸੱਟਾਂ ਲੱਗੀਆਂ ਅਤੇ ਉਹਦੇ ਕਰਕੇ ਉਹਨਾਂ ਦਾ ਵੀ ਮੇਰੇ ਖਿਆਲ ਵਿਸ਼ਵਾਸ ਟੁੱਟ ਗਿਆ ਸ਼ਾਇਦ ਹੀ ਆਉਣ ਹੁਣ ਸਾਡੇ ਕੋਲ ਸੇਫ ਨਹੀਂ ਹੈ ਇੱਥੇ ਕੁਛ ਵੀ 8:12 ਨੂੰ ਕਰੀਬ 3:15 ਵਜੇ ਦਾ ਟਾਈਮ ਸੀਗਾ ਸਰਾਫਾਂ ਬਾਜ਼ਾਰ ਦੇ ਵਿੱਚੋਂ ਊਸਾ ਰਾਣੀ ਅਤੇ ਬਿਨੇ ਰਾਣੀ ਦੋਨੋਂ ਭੈਣਾਂ ਸੀਗੀਆਂ ਵਾਪਸ ਆ ਰਹੀਆਂ ਸੀਗੀਆਂ ਅਤੇ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਉਹਨਾਂ ਦਾ ਪਰਸ ਖਿੱਚਿਆ ਗਿਆ ਜਿਹਦੇ ਨਾਲ ਇੱਕ ਲੇਡੀ ਆ ਜਿਹੜੀ ਬੁਰੀ ਤਰ੍ਹਾਂ ਥੱਲੇ ਡਿੱਗ ਪਈ ਥੋੜ੍ਹੀਆਂ ਬਹੁਤ ਉਹਦੇ ਸੱਟਾਂ ਵੀ ਲੱਗੀਆਂ ਸੀਗੀਆਂ ਇਸ ਸਨੈਚਿੰਗ ਦੇ ਸੰਬੰਧ ਵਿੱਚ ਥਾਣਾ ਸਿਟੀ ਸੁਨਾਮ ਵਿਖੇ ਮੁਕੱਦਮਾ ਨੰਬਰ 280 ਮਿਤੀ 9/12/22 379B ਦੇ ਵਿੱਚ ਅਸੀਂ ਦਰਜ ਕੀਤਾ ਸੀ ਇਸ ਸੰਬੰਧ ਵਿੱਚ CCTV ਕੈਮਰਿਆਂ ਤੋਂ ਵੀਡੀਓ ਲੈ ਕੇ ਵੱਖ ਵੱਖ ਗਰੁੱਪਾਂ ਵਿੱਚ ਪਾਈਆਂ ਸੀ ਜਿਨ੍ਹਾਂ ਤੋਂ ਦੋ ਦੋਸ਼ੀ ਇਸ ਸੰਬੰਧ ਵਿੱਚ ਸ਼ਨਾਖਤ ਹੋਏ ਸੀ ਇੱਕ ਦਾ ਨਾਂ ਹੈ ਕਰਮਜੀਤ ਸਿੰਘ ਉਰਫ ਸ਼ਕਤੀਮਾਨ ਸਨ ਆਫ ਰਾਜ ਸਿੰਘ ਇਹ ਹੈਗਾ ਜੀ ਦਿੜਬੇ ਦਾ ਸੈਕਿੰਡ ਹੈਗਾ ਜਸਨਦੀਪ ਸਿੰਘ ਸਨ ਆਫ ਗੁਰਸੇਵ ਸਿੰਘ ਇਹ ਖਨਾਲ ਪਿੰਡ ਦਾ ਦੋਨੋਂ ਦੋਸ਼ੀ ਇਹਦੇ 'ਚ ਨਾਮਜ਼ਦ ਹੋਏ ਸੀਗੇ ਸ਼ਨਾਖਤ ਹੋਏ ਸੀਗੇ ਅਤੇ ਜਿਨ੍ਹਾਂ ਵਿੱਚੋਂ ਅਸੀਂ ਕਰਮਜੀਤ ਸਿੰਘ ਉਰਫ ਸ਼ਕਤੀਮਾਨ ਨੂੰ ਕਾਬੂ ਕਰ ਲਿਆ ਜਿਹਦੇ ਤੋਂ ਇੱਕ ਮੋਬਾਈਲ ਜਿਹੜਾ ਖੋਹ ਹੋਇਆ ਸੀਗਾ ਅਤੇ 10,000 ਰੁਪਇਆ ਬਰਾਮਦ ਕਰ ਲਿਆ ਗਿਆ ਅਤੇ ਬਾਕੀ ਜਿਹੜਾ ਦੂਸਰਾ ਦੋਸ਼ੀ ਹੈ ਉਹਨੂੰ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ ਇਹ 50,000 ਰੁਪਇਆ ਸੀ ਇੱਕ ਮੋਬਾਈਲ ਸੀ ਵਿੱਚ ਉਹਦੇ ਇੱਕ ਚਾਂਦੀ ਦੀਆਂ ਝਾਂਜਰਾਂ ਸੀ ਇਹਨਾਂ ਨੇ ਇੱਥੇ 9,000 ਰੁਪਇਆ ਤਾਂ ਇਹ ਦੱਸਦੇ ਨੇ ਨਸ਼ਾ ਲਿਆ ਕੋਈ ਉਹਦੇ ਬਾਰੇ ਵੀ ਅਸੀਂ ਤਫਤੀਸ਼ ਚੱਲ ਰਹੀ ਹੈ ਅਤੇ ਬਾਕੀ ਪੈਸੇ ਕੁਛ ਬਰਾਮਦ ਹੋ ਗਏ ਨੇ ਕੁਛ ਦੂਸਰਾ ਦੋਸ਼ੀ ਅਜੇ ਫੜਨ ਤੋਂ ਰਹਿੰਦਾ ਉਹਦੇ ਤੋਂ ਪਤਾ ਕਰਾਂਗੇ ਪੁੱਛ ਗਿੱਛ ਕਰਕੇ ਇਹਨਾਂ ਦਾ ਰਿਕਾਰਡ ਪਹਿਲਾਂ ਵੀ 1-2 ਮੁਕੱਦਮੇ ਇਹਨਾਂ 'ਤੇ ਹੈਗੇ ਨੇ ਲਗਾਤਾਰ ਕਈ ਦਿਨਾਂ ਤੋਂ ਅਸੀਂ ਨਾਕੇ ਲਾ ਰਹੇ ਹਾਂ ਵੈਸੇ ਪੂਰੇ ਪੰਜਾਬ ਦੇ ਵਿੱਚ ਵੀ ਮਾਣਯੋਗ DGP ਸਾਹਿਬ ਵੱਲੋਂ ਬਿਨਾਂ ਨੰਬਰ ਵਾਲੇ ਵਹੀਕਲਾਂ ਨੂੰ ਚੈੱਕ ਕਰਨ ਦੇ ਸਖ਼ਤੀ ਨਾਲ ਹੁਕਮ ਦਿੱਤੇ ਗਏ ਨੇ ਸਵੇਰੇ ਸ਼ਾਮ ਨਾਕੇ ਲੱਗਦੇ ਨੇ ਅੱਜ ਵੀ ਲੱਗਣਾ 4-8 ਵਜੇ ਤੱਕ ਡੇਲੀ ਬੇਸਿਸ 'ਤੇ ਜਿਹੜੇ ਵਿਦਆਊਟ ਨੰਬਰ ਨੇ ਟ੍ਰਿਪਲ ਰਾਈਡਿੰਗ ਵਾਲੇ ਤਾਂ ਆਊਟ ਆਫ ਸਟੇਟ ਜਿਹੜੀਆਂ ਗੱਡੀਆਂ ਨੇ ਜਿਨ੍ਹਾਂ ਦਾ ਅਰਸਾ ਕਾਫੀ ਹੋ ਗਿਆ ਐਫੀਡੇਵਿਟ ਲਈ ਫਿਰਦੇ ਨੇ ਉਹਨਾਂ ਨੂੰ ਅਸੀਂ ਬਾਉਂਡ ਕਰਾਂਗੇ ਬਠਿੰਡਾ ਕੇ ਬੱਸ ਸਟੈਂਡ ਕੇ ਪਿੱਛੇ ਪਾਣੀ ਵਾਲੇ RO ਸਪੇਅਰ ਪਾਰਟ ਔਰ ਬਿਜਲੀ ਕੀ ਦੁਕਾਨ ਮੇ ਆਗ ਲੱਗ ਗਈ ਦੁਕਾਨ ਬੰਦ ਪੜੀ ਥੀ ਜਿਸ ਕੇ ਚਲਤੇ ਆਸ ਪਾਸ ਕੇ ਦੁਕਾਨਦਾਰੋਂ ਨੇ ਜਬ ਆਗ ਲਗੀ ਦੇਖੀ ਤੋ ਇਸਕੀ ਸੂਚਨਾ ਫਾਇਰ ਬ੍ਰਿਗੇਡ ਕੋ ਦੀ ਜਿਸ ਕੇ ਬਾਅਦ ਫਾਇਰ ਬ੍ਰਿਗੇਡ ਕੀ 3 ਗਾੜੀਓਂ ਨੇ ਮੌਕੇ ਪਰ ਪਹੁੰਚ ਕਰ ਆਗ ਪਰ ਕਾਬੂ ਪਾਇਆ ਆਗ ਲਗਨੀ ਕਾ ਕਾਰਨ ਅਭੀ ਪਤਾ ਨਹੀਂ ਚਲ ਪਾਇਆ ਹੈ ਪਰ ਇੱਕ ਬੜਾ ਹਾਦਸਾ ਹੋਣੇ ਸੇ ਟਲ ਗਿਆ ਕਿਉਂਕਿ ਇਹ ਇੱਕ ਰਿਹਾਇਸ਼ੀ ਇਲਾਕਾ ਹੈ ਔਰ ਆਸ ਪਾਸ ਕਈ ਘਰ ਬਣੇ ਹੋਏ ਹੈ ਹਾਲਾਂਕਿ ਇਸ ਆਗਜਨੀ ਮੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਲੇਕਿਨ ਲੱਖੋਂ ਰੁਪਇਓਂ ਕਾ ਸਾਮਾਨ ਜਲ ਕਰ ਰਾਖ ਹੋ ਗਿਆ ਹੈ नाभा ब्लॉक के गांव लद्दाहेड़ी में गांव के एक नौजवान जसप्रीत सिंह द्वारा गुरु घर में शराब पीकर नंगे सिर और जूतों सहित गुरु महाराज की हजूरी में जा पहुंचा और ग्रंथी सिंह द्वारा जब उससे रोकने की कोशिश की गई तो वह उनके साथ हाथापाई पर उतर आया इस दौरान गांव वासियों की सूझबूझ के चलते उसे गुरु घर से बाहर निकाला गया तो वहीं यह सारी घटना गुरुघर के अंदर लगे CCTV कैमरों में कैद हो गई वहीं मौके पर पहुंची पुलिस द्वारा ग्रंथी सिंह के बयानों के आधार पर आरोपी जसप्रीत सिंह के खिलाफ मामला दर्ज कर जांच शुरू कर दी गई है वहीं आरोपी मौके से फरार हो गया पुलिस उसकी तलाश कर रही है नाभा से हलचल के लिए राहुल खुराना की रिपोर्ट गुरुद्वारा साहब चों कमेटी का फोन आया कि इत्थे इक साडे पिंड दा ही मुंडा जसप्रीत है वो शराब के नशे दे विच जोड़ा पा के ਨੰਗੇ ਸਿਰ ਦਰਬਾਰ ਸਾਹਿਬ ਅੰਦਰ ਸਾਡੇ ਯਾਨੀ ਕਿ ਦਾਖਲ ਹੋਇਆ ਉਦੋਂ ਬਾਬਾ ਜੀ ਰਹਿਰਾ ਸਾਹਿਬ ਦਾ ਪਾਠ ਕਰਦੇ ਸੀਗੇ ਉਸ ਤੋਂ ਬਾਅਦ ਅੰਦਰ ਜਿਹੜੇ ਆਏ ਹੋਏ ਸੀਗੇ ਆਪਣੇ ਪਾਠ ਸੁਣਨ ਆਏ ਸੀਗੇ ਅਤੇ ਉਹਨਾਂ ਨਾਲ ਜੋ ਬੰਦੇ ਬੈਠੇ ਸੀਗੇ ਅੰਦਰ ਸੰਗਤ ਬੈਠੀ ਸੀ ਉਹਨਾਂ ਨਾਲ ਧੱਕਾ ਮੁੱਕੀ ਕਰੀ ਉਹ ਲੇਡੀਜ਼ ਵੀ ਸੀਗੀਆਂ ਵਿੱਚ ਜੈਂਟਸ ਵੀ ਸੀਗੀਆਂ ਜਿਹੜਾ ਕਿ CCTV ਦੇ ਵਿੱਚ ਰਿਕਾਰਡ ਹੋ ਗਿਆ ਉਸ ਤੋਂ ਬਾਅਦ ਕਮੇਟੀ ਮੈਂਬਰਾਂ ਨਾਲ ਵੀ ਪਤਾ ਲੱਗਿਆ ਵੀ ਉਹਨਾਂ ਨਾਲ ਵੀ ਹੱਥੋਂ ਪਾਈ ਕਰੀ ਆ ਜੋ ਸੋ ਜਾਣ ਕੇ ਕੁੱਲ ਮਿਲਾ ਕੇ ਜਿੰਨਾ ਵੀ ਹੋਇਆ ਬਹੁਤ ਮਾੜਾ ਹੋਇਆ ਕੀ ਪੁਲਿਸ ਹੁਣ ਕੀ ਕਾਰਵਾਈ ਕਰ ਰਹੀ ਹੈ
पुलिस आई हुई है जी उदों दी इत्थे ने तफ्तीश कर रहे ने बंदा भी लभ रहे ने ते बाकी हुण बयान लै रहे ने पुलिस अंदर कमेटी मेंबर भज गया कि जां फड़ लिया पुलिस ने हाले तक लभ्या नहीं है जी किस तरह दा नौजवान जी जिस दे वल्लों ये घटना नूं अंजाम दित्ता गया कि ये 25-26 साल दा हैगा जी पहलां 2 FIR भी दर्ज हैगियां इहदे ते ते जणी कि कुल मिला के काफ़ी पहला भी माहौल खराब ही करता पा देखो जी अंदर शराब पी के जाना मैनू तो लगता नहीं भी कोई बहुत ही चंगी गल घटना सारी आ गई सीसीटीवी हाँ जी सीसीटीवी हैगी हूँ की मांग कर असं तो यही चाहते भी यह जे बंदे सबक तो आना चाहिए पुलिस साहब की कार्रवाई करे तो अगे तो जो यह जे बंदे नत्थ पै सके ये लद्दा हेड़ी पिंड साढ़े सदर नाभे पिंडा उत्थे जसप्रीत जस्सू नाम का जिहड़ा बंदा शराबी किस्म का बंदा तार सिंह का लड़का वो अज अपने ग्रंथी साहब के दसण मुताबक जां पिंड वाले दसण मुताबक जिहड़ा वो अज दारू पी के जुत्ते लैके गुरु महाराज की हजूरी के अंदर दाखिल होया सो पिंड वाले ने सूझबूझ नाल उन्हूं उत्थों जिहड़ा बाहर कढ़िया जिहदे नाल जो बाकी बयान लिख रहे हैं तो जो बनती कार्रवाई उत्ते करांगे ਧੱਕਾ ਮੁੱਕੀ ਵੀ ਕੀਤੀ ਅੰਦਰ ਇਹਨੇ ਜਦੋਂ ਉਹਨਾਂ ਨੇ ਬਾਹਰ ਜਾਣ ਵਾਸਤੇ ਕਿਹਾ ਹਾਂ ਜਦੋਂ ਉਹਨਾਂ ਨੇ ਬਾਹਰ ਇਹਨੂੰ ਭੇਜਿਆ ਵੀ ਤੂੰ ਜੁੱਤੇ ਨਹੀਂ ਪਾਏ ਸਿਰ ਤੋਂ ਨੰਗਾ ਬਾਹਰ ਨਿਕਲੋ ਉਸ ਗੱਲ 'ਤੇ ਇਹਨੇ ਧੱਕਾ ਮੁੱਕੀ ਵੀ ਕੀਤੀ ਹੈ ਕੋਈ ਫੁਟੇਜ ਵੀ ਸਾਹਮਣੇ ਆਈ ਸੀਸੀਟੀਵੀ ਵੀ ਉਹ ਮੌਕੇ 'ਤੇ ਕੈਮਰੇ ਚੈੱਕ ਕਰ ਰਹੇ ਜੀ ਅਸੀਂ ਹੁਣ ਕੀ ਫਰਦਰ ਕੀ ਇਨਵੈਸਟੀਗੇਸ਼ਨ ਫਰਦਰ ਅਸੀਂ FIR ਦਰਜ ਕਰਕੇ ਜਲਦ ਤੋਂ ਜਲਦ ਉਹਨੂੰ ਅਰੈਸਟ ਕਰਾਂਗੇ ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ ਹੋ ਰਿਹਾ ਬਿਆਨ ਲਿਖ ਰਹੇ ਹਾਂ ਜੀ ਅਤੇ ਉਹਦੇ ਮੁਤਾਬਕ ਜਿਹੜੀ ਵੀ ਬਣੂਗੀ ਪਿੰਡ 'ਚ ਕੀ ਸਟੇਟਸ ਆ ਜੀ ਇਸ ਨੌਜਵਾਨ ਦਾ ਜੀ ਪਿੰਡ ਵਾਲਿਆਂ ਦੱਸਣ ਮੁਤਾਬਕ ਡਰਿੰਕ ਦਾ ਆਦੀ ਆ ਬਹੁਤ ਜ਼ਿਆਦਾ ਡਰਿੰਕ ਕਰਦਾ ਅਤੇ ਹਰ ਇੱਕ ਨਾਲ ਕਲੇਸ਼ ਕਰਦਾ ਅਤੇ ਰੈਪੂਟੇਸ਼ਨ ਇਹੋ ਜਿਹਾ ਹੀ ਪਿੰਡ ਵਾਲਿਆਂ ਦੱਸਣ ਮੁਤਾਬਕ ਇੱਥੋਂ ਮੌਕੇ ਤੋਂ ਫਰਾਰ ਹੋ ਗਿਆ ਮੌਕੇ ਤੋਂ ਫਰਾਰ ਹੋ ਗਿਆ ਜਦੋਂ ਇਹਨੂੰ ਸਾਰਿਆਂ ਦੇਖਿਆ ਵੀ ਪਿੰਡ ਵਾਲਿਆਂ ਨੇ ਬਾਹਰ ਕੱਢਿਆ ਗੁਰੂਘਰ ਤੋਂ ਬਹੁਤ ਜਲਦੀ ਇਹਨੂੰ ਅਰੈਸਟ ਕਰਕੇ ਬਣਦੀ ਸਜ਼ਾ ਦੇਵਾਂਗੇ ਕਨਾਡਾ ਮੇ ਪੰਜਾਬ ਸੇ ਪੜ੍ਹਾਈ ਕਰਨੇ ਕੇ ਲੀਏ ਗਈ ਇੱਕ 29 ਵਰਸ਼ੀਏ ਮਹਿਲਾ ਗਗਨਦੀਪ ਕੌਰ ਕੀ ਸੜਕ ਹਾਦਸੇ ਮੇ ਮੌਤ ਹੋ ਗਈ ਗਗਨਦੀਪ ਕੌਰ ਕਨਾਡਾ ਕੇ ਮੰਟੀਰੀਅਲ ਮੇ ਅਕੇਲੀ ਰਹਿਤੀ ਥੀ वह 5 दिसंबर की सुबह काम पर जा रही थी कि सड़क पार करते समय एक ट्रक ने उसे अपनी चपेट में ले लिया जिस कारण उसकी अपने कार्यस्थल के सामने ही मौके पर मौत हो गई। संगरूर के फतेहगढ़ छन्ना से दिड़बा के खेतला गांव में शादीशुदा गगनदीप के मायका और ससुराल पक्ष दोनों में उसकी मौत के चलते सदमे का माहौल है। वहीं सोशल मीडिया पर लगातार इस मौत को लेकर फैलाई जा रही अफवाहों से भी परिवार दुखी है। उनका कहना है कि ऐसे समय में सोशल मीडिया पर काम करते वाले लोग अफवाहें फैलाकर उनके दर्द को ना बढ़ाएं। गौरतलब रहे कि गगनदीप कनाडा में उच्च शिक्षा के लिए पढ़ रही थी ताकि उसका परिवार एक दिन कनाडा में खुशहाल जीवन जी सके। वहीं पढ़ाई के बाद उसने काम करना भी शुरू कर दिया था। फिलहाल मृतका के ससुराल और मायका पक्ष दोनों मृतका की पार्थिव देह को पंजाब लाने के लिए सरकारों से निवेदन कर रहे हैं। संगरूर से हलचल के लिए जसवीर मान की रिपोर्ट। अमृतपाल सिंह जी, अमृतपाल जी कितने रहने वाले हो? ਵੀਰੇ ਸੰਗਰੂਰ ਪਿੰਡ ਖੇਤਲਾ ਜੀ। ਅੱਛਾ, ਇਹ ਜਿਹੜੀ ਤੁਹਾਡੀ ਵਾਈਫ ਨਾਲ ਹਾਦਸਾ ਹੋਇਆ ਹੈ, ਕੀ ਨਾਮ ਆ ਉਹਨਾਂ ਦਾ, ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਗਿਆ ਨੂੰ, ਕਿਹੜੀ ਕੰਟਰੀ ਗਏ ਨੇ? ਮੇਰੀ ਘਰਵਾਲੀ ਦਾ ਨਾਮ ਗਗਨਦੀਪ ਕੌਰ ਹੈ ਜੀ, ਜੋ ਅੱਜ ਤੋਂ 3 ਸਾਲ ਪਹਿਲਾਂ ਕੈਨੇਡਾ ਗਏ ਸੀਗੇ 2019 ਸਤੰਬਰ 'ਚ, ਅਤੇ 2 ਸਾਲ ਦੀ ਸਟੱਡੀ ਸੀਗੀ ਉਹਨਾਂ ਦੀ। ਸਟੱਡੀ ਤੋਂ ਬਾਅਦ ਉਹ ਵਰਕ ਪਰਮਿਟ 'ਤੇ ਸੀਗੇ, ਅਪਲਾਈ ਸਟੇਟਸ 'ਤੇ ਸੀ ਹੁਣ, ਅਤੇ ਜੋਬ ਜੂਬ ਚੱਲ ਰਹੀ ਸੀਗੀ ਵਧੀਆ। ਮੋਰਨਿੰਗ 7:15 ਦਾ ਟਾਈਮ ਸੀਗਾ, 5 ਤਰੀਕ ਦਾ ਆਪਣਾ ਵਰਕ 'ਤੇ ਚੱਲੇ ਸੀਗੇ ਉਹ, ਅਤੇ ਬਸ ਉੱਥੇ ਪਹੁੰਚ ਕੇ ਬੱਸ 'ਚੋਂ ਉੱਤਰ ਕੇ ਰੋਡ ਕ੍ਰੋਸ ਕਰਨ ਲੱਗੇ ਸੀ, ਵਰਕ ਪਲੇਸ ਵਾਲੀ ਸਾਈਡ ਨੂੰ ਜਾਣ ਲੱਗੇ ਸੀਗੇ, ਉੱਥੇ ਕਿਤੇ ਟਰੱਕ ਨੇ ਹਿੱਟ ਕਰਤਾ ਉਹਨਾਂ ਨੂੰ ਸਵੇਰੀ। ਉਸ ਤੋਂ ਬਾਅਦ ਮੈਨੂੰ ਉਹਨਾਂ ਦੇ ਓਨਰ ਦੀ ਕਾਲ ਆਉਂਦੀ ਹੈ ਮੋਰਨਿੰਗ 'ਚ ਵੀ 7:15 ਦਾ ਹੀ ਟਾਈਮ, ਅਤੇ ਇੱਥੇ ਸ਼ਾਮ ਦੇ ਵੀ 7:20 ਵਜੇ ਸੀਗੇ ਇੰਡੀਆ ਦੇ ਵੀ, ਅਤੇ ਮੈਨੂੰ ਵੀ ਉਹਨਾਂ ਨੇ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਵੀ ਤੁਹਾਡੀ ਜਿਹੜੀ ਵਾਈਫ ਸੀਗੀ ਟਰੱਕ ਨੇ ਹਿੱਟ ਕਰਤਾ, ਵੀ ਉਹਨਾਂ ਦੀ ਔਨ ਦੀ ਸਪੋਰਟ ਹੀ ਡੈਥ ਹੋ ਗਈ ਉੱਥੇ। ਕਿਹੜੇ ਏਰੀਏ 'ਚ ਰਹਿੰਦੇ ਸੀਗੇ ਉੱਥੇ? ਮੌਂਟਰੀਅਲ ਲਸਾਲ ਸੀਗਾ। ਅੱਛਾ, ਇਹ ਐਕਸੀਡੈਂਟ ਕਿੱਥੇ ਹੋਇਆਗਾ? ਐਕਸੀਡੈਂਟ ਵਰਕ ਪਲੇਸ ਦੇ ਸਾਹਮਣੇ ਹੀ ਹੋਇਆ, ਬਿਲਕੁਲ ਜਿੱਥੇ ਵਰਕ 'ਤੇ ਜਾ ਰਹੇ ਸੀਗੇ ਉੱਥੇ ਹੀ ਹੋਇਆ ਉਹਨਾਂ ਦਾ। ਅਤੇ ਕਿੰਨਾ ਸਮਾਂ ਜਿਹੜਾ ਹੈਗਾ ਉੱਥੇ ਉਹਨਾਂ ਨੂੰ ਮਤਲਬ ਜੋਬ ਕਰਦੇ ਹੋ ਗਿਆ ਸੀਗਾ? ਜੋਬ ਇੱਕ ਸਾਲ ਹੋ ਗਿਆ ਸੀਗਾ ਲਗਾਤਾਰ, ਉਦੋਂ ਇੱਕ ਸਾਲ ਤੋਂ ਪਹਿਲਾਂ ਦੇ ਹੀ ਕਰ ਰਹੇ ਸੀਗੇ, ਜਦੋਂ ਸਟੂਡੈਂਟ ਵੀਜ਼ੇ 'ਤੇ ਸੀਗੇ ਉਦੋਂ ਵੀ ਉੱਥੇ ਹੀ ਸੀ ਜੋਬ ਉਹਨਾਂ ਦੀ। ਕੁਛ ਟਾਈਮ ਰੈਸਟੋਰੈਂਟ 'ਤੇ ਜੋਬ ਕਰੀ ਆ ਉਹਨਾਂ ਨੇ, ਉਦੋਂ ਬਾਅਦ ਬਸ ਜੋਬ ਇੱਥੇ ਹੀ ਚੱਲ ਰਹੀ ਸੀਗੀ। ਬੱਚੇ ਵਗੈਰਾ ਵੀ ਹੈਗੇ ਸੀਗੇ? ਆਪਣੀ ਗੁੜੀਆ 6 ਸਾਲ ਦੀ ਤੁਹਾਡੇ ਕੋਲ ਰਹਿੰਦੀ ਸੀ? ਹਾਂਜੀ, ਉਹ ਇੱਥੇ ਹੀ ਆਪਣੇ ਕੋਲ ਹੀ। ਕਿਹੜੀ ਜਗ੍ਹਾ ਵਿਆਹ ਹੋਈ ਤੁਸੀਂ? ਫਤਿਹਗੜ੍ਹ ਛੰਨਾ ਜੀ। ਅਤੇ ਹੁਣ ਕਿਸ ਤਰ੍ਹਾਂ ਜਿਹੜਾ ਹੈਗਾ ਕੋਈ ਉੱਥੋਂ ਡੈੱਡ ਬੋਡੀ ਨੂੰ ਲੈ ਕੇ ਆਉਣ ਦਾ, ਜਾਂ ਕੋਈ ਉੱਥੇ ਦਾ ਕੀ ਪ੍ਰੋਸੈਸ ਹੈਗਾ? ਕੁਛ ਅਫਵਾਹਾਂ ਵੀ ਉੱਡ ਰਹੀਆਂ ਨੇ, ਕੀ ਮੈਟਰ ਹੈਗਾ? ਹਾਂਜੀ ਹਾਂਜੀ, ਅਸੀਂ ਵੀਜ਼ਾ ਅਪਲਾਈ ਕੀਤਾ ਹੋਇਆ,
मेरा तो मेरी बच्ची का असी जा रहे हैं वैसे एक दो दिन चो चलो प्रोसैस हो जाए अभी जाना लैन उन्होंने असी डेड बॉडी इंडिया लेके आवेंगे क्योंकि लड़की का परिवार आ सारा जो साढ़े नाल जुड़े हुए हैं सारे इन्हों की सारे की पूरी सपोर्ट आ सानू कुछ कुछ गल्लां भी उड़ रही ने कि वीडियो भी कोई चर्चा चल रही उसी दे रिलेटिव सारी असी वीडियो बनवाई आ ते सीगा जिवें किसी शरारती आंसर ने वीडियो पाती भी इन्होंने कोई फेक अकाउंट बनाया भी ये फेक फंड ट्रांसफर करा रहे ने सो असी तो बहुत दुख की घड़ी चो गुजर रहे हैं एवें दियां गल्लां ना कीतियां जाण सानू असी तो पहले ही सारे सारा परिवार ही साडा सारी बहुत वड्डी प्रॉब्लम आ साडे लड़की दा परिवार भी सारा बैठा है हां जी हां जी असी तो सारे पहले ही बहुत वड्डी प्रॉब्लम च फस होए हां सारे निकल रहे हां ओदे चो किन्ना वलो ए फेक पाई गई है वीडियो कुछ पता है नहीं जी उनदा नहीं सानू जी सानू तो वीडियो उनां दी वायरल होई सीगी साडे कोले आई सानू किसी ने भेजी ते असी देखिया जे जो भी सानू साडा फिनरल वगैरह दा सारा कर रहे सीगे उधरों सानू सपोर्ट कर रहे सीगे जिहड़े भाई हुरी सारे तो उन्होंने भी सानू कॉल कूल आई भी एवें एवें करके भी थोड़ी जी कनेडा च कोई फेक न्यूज़ उड्डी चली चली जाती है भी एवें एवें करके भी ये फेक फंड कट्ठे कर रहे हैं सो एवें का कुछ नहीं है वो असी साडे सारयां दी सहमति नाल साडी सारयां दी सहमति नाल असी वह अकाउंट आप बनाया बाकी तुसी बैठे भाई उम्र किन्नी सी लड़की दी गगनदीप दे 29 साल सी ਅਤੇ ਹੁਣ ਕੋਈ ਪੰਜਾਬ ਦੀਆਂ ਸਰਕਾਰਾਂ ਨੂੰ ਅਤੇ ਉੱਧਰਲੀ ਸਰਕਾਰਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਡੈੱਡ ਬੋਡੀ ਲੈ ਕੇ ਆਉਣ ਲਈ ਦੇਖੋ ਹੁਣ ਤਾਂ ਇਹੀ ਅਸੀਂ ਤਾਂ ਇਹੀ ਕਹਾਂਗੇ ਵੀ ਜਲਦੀ ਤੋਂ ਜਲਦੀ ਸਾਨੂੰ ਵੀਜ਼ਾ ਇਸ਼ੂ ਕੀਤਾ ਜਾਵੇ ਤਾਂ ਜੋ ਅਸੀਂ ਮੈਂ ਮੇਰੀ ਬੱਚੀ ਨੂੰ ਲੈ ਕੇ ਉਹਦੀ ਮਦਰ ਨੂੰ ਚਲੋ ਜਿਉਂਦੇ ਜੀ ਨਹੀਂ ਉਹ ਸੀਗਾ ਉਹਨਾਂ ਦਾ ਇੰਨੇ ਟਾਈਮ ਤੋਂ ਨਹੀਂ ਦੇਖ ਸਕੇ ਸੀ ਅਤੇ ਅਸੀਂ ਉਹਨਾਂ ਨੂੰ ਦੇਖ ਸਕੀਏ ਜਾ ਕੇ 7 ਸਾਲ ਵਿਆਹ ਹੋਏ ਨੂੰ ਹੋ ਗਏ ਜੀ ਫਿਰ ਇਹ ਚਲੋ ਬਾਹਰ ਵੱਗ ਗਏ ਜੀ ਹੁਣ ਉੱਥੇ 3 ਸਾਲ ਉੱਥੇ ਹੋ ਗਏ ਜੀ ਗਿਆ ਨੂੰ ਉੱਥੇ ਹੁਣ ਇਹ ਜੋਬ ਜੂਬ ਕਰਦੇ ਤੇ ਜੀ ਉੱਥੇ ਹੁਣ ਸਾਨੂੰ ਤਾਂ ਕੋਈ ਮਤਲਬ ਵੇਰਵਾ ਆਇਆ ਨਹੀਂ ਫਿਰ ਇਹ ਬਾਅਦ 'ਚ ਹੀ ਫੋਨ ਆਇਆ ਜੀ ਉੱਤਰੇ ਜੀ ਇਹ ਜਾਂਦੇ ਤੇ ਜੀ ਜਾਣ ਕਰਕੇ ਇਹ ਗੱਲ ਹਾਸਾ ਵਾਪਰ ਗਿਆ ਜੀ ਉੱਥੇ ਹੁਣ ਅਸੀਂ ਤਾਂ ਦੋਵੇਂ ਪਰਿਵਾਰ ਇਹੀ ਚਾਹੁੰਦੇ ਹਾਂ ਵੀ ਪੂਰੀ ਡੈੱਡ ਬੋਡੀ ਆ ਜਾਏ ਜੀ ਅਸੀਂ ਉਹਦਾ ਸੰਸਕਾਰ ਕਰ ਦਈਏ ਜੀ ਅਸੀਂ ਇਹਦੇ ਨਾਲ ਆਪਣੇ ਪ੍ਰਾਹੁਣੇ ਨਾਲੇ ਮਤਲਬ ਲਾਲ ਵੀ ਸਹਿਮਤ ਹੋ ਗਏ ਜੀ ਅਸੀਂ ਕਿਸੇ ਤਰ੍ਹਾਂ ਮੰਗ ਮੰਗਦੇ ਹਾਂ ਜੀ ਅਸੀਂ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਸਰਕਾਰਾਂ ਨੂੰ ਵੀ ਪੂਰੀ ਡੈੱਡ ਬੋਡੀ ਆ ਜੇ ਭਾਈ ਇਹਨਾਂ ਨੂੰ ਵੀਜ਼ਾ ਮਿਲ ਜੇ ਜੀ ਇਹ ਪਹੁੰਚ ਜਾਣ ਉੱਥੇ ਦੇਖ ਕੇ ਲਿਆਉਣ ਜੀ ਉਰੇ ਘਰੇ ਸਾਡੇ ਦੋਵੇਂ ਪਰਿਵਾਰਾਂ ਦੀ ਪੂਰੀ ਸਹਿਮਤੀ ਹਾਂ ਸਾਡੀ ਸਹਿਮਤੀ ਹੈ ਜੀ ਇਹ ਬਸ ਇਹੀ ਮੰਗ ਆ ਜੀ ਸਾਡੀ ਤਾਂ ਵੀ ਉਰੇ ਲੈ ਕੇ ਆਉਣ ਇਹੀ ਗੱਲ ਇਹਨੂੰ ਕਹਿ ਰਹੇ ਹਾਂ ਜੀ ਇਹਦੇ ਨਾਲ ਇਹੀ ਸਹਿਮਤੀ ਆ ਵੀ ਸਾਡੀ ਹੈ ਡੈੱਡ ਬੋਡੀ ਉਰੇ ਲੈ ਕੇ ਅੱਛਾ ਜੀ ਅਤੇ ਕੀ ਕਹਿਣਾ ਚਾਹੁੰਦੇ ਹੋ ਵੀ ਮੈਂ ਚਾਹੁੰਦੀ ਹਾਂ ਜੀ ਬਸ ਸਾਨੂੰ ਉਹਦੀ ਬੋਡੀ ਮਿਲੇ ਜੀ ਮੇਰੇ ਬੱਚੇ ਨੂੰ ਵੀਜ਼ਾ ਮਿਲ ਜੇ ਅਤੇ ਅਸੀਂ ਉਹਨੂੰ ਦੇਖਣਾ ਚਾਹੁੰਦੇ ਹਾਂ ਅਤੇ ਉਹਦੀ ਬੱਚੀ ਦਾ ਕੁਛ ਬਣ ਸਕੇ ਜੀ ਕਿੰਨੇ ਸਮੇਂ ਦੀ ਬੱਚੀ ਉਹਨਾਂ ਦੀ ਬੱਚੀ ਹੈ ਜੀ 6 ਸਾਲ ਦੀ ਕੁਛ ਅਫਵਾਹਾਂ ਜਿਹੜੀਆਂ ਫੈਲਾਈਆਂ ਜਾ ਰਹੀਆਂ ਇਹ ਬਹੁਤ ਗਲਤ ਹੋ ਰਿਹਾ ਜੀ ਸਾਡੇ ਨਾਲ ਅਸੀਂ ਚਾਹੁੰਦੇ ਹਾਂ ਦੋਨੇ ਪਰਿਵਾਰ ਇੱਕਾਂ ਜੀ ਦੇਖੋ ਸਾਨੂੰ ਬਹੁਤ ਵੱਡਾ ਦੁੱਖ ਹੈ ਅਤੇ ਸਾਨੂੰ ਇਹ ਇੱਦਾਂ ਦੀਆਂ ਖਬਰਾਂ ਦਾ अमृतसर में PhD चैम्बर ऑफ कॉमर्स एंड इंडस्ट्री द्वारा आयोजित किए जा रहे 16वें पंजाब इंटरनेशनल ट्रेड एक्सपो पाइटेक्स मेले में अपने अपने सामान की प्रदर्शनी करने एवं सामान बेचने वालों को भरपूर उत्साह मिल रहा है। विभिन्न स्टालों का दौरा करके देखने को मिला कि यहां मेला देखने आए आसपास के जिलों के लोगों में उत्साह है। इस दौरान हाइजेनिक रिसर्च प्राइवेट स्ट्रीक्स कंपनी स्टॉल के रीजनल हेड विकास छिब्बर ने कहा कि वे दिल्ली से विशेष रूप से यहां स्टॉल लगाने के लिए आए हैं और खरीदारी का अच्छा सहयोग मिल रहा है। उन्होंने बताया कि कंपनी द्वारा अपने प्रोडक्ट की गुणवत्ता और मार्केट से सस्ता होने के कारण ज्यादा मात्रा में लोग इसे काफी पसंद कर रहे हैं। तो वहीं जोनालिया हाउस के जसपाल सिंह द्वारा लगाए अपने स्टॉल में आयुर्वेदिक से प्रयोग होने वाले सामान को रखा गया है। जसपाल सिंह ने बताया कि वे लुधियाना से आए हैं जहां उनके उत्पादनों को बहुत पसंद किया जा रहा है और घर में प्रयोग होने वाला सामान मार्केट से सस्ते दाम पर यहां मिलता है। वे इस मेले में पहली बार आए हैं और लोगों का अच्छा सहयोग उन्हें मिल रहा है। अमृतसर से हलचल के लिए सुनील खोसला की रिपोर्ट। साडा गाया ब्रांड है बेसिकली ग्रीन टी ओलिव ऑयल और एकोकाओ घी और सप्लीमेंट्स आते हैं साडे हेल्थ सप्लीमेंट्स और उस तो इलावा साडा एक स्किन केयर ब्रांड है स्किन केयर रेंज आती है फेस वॉश सोप और बॉडी वॉश सिरम स्क्रब वगैरह वही साडा जो कॉस्मेटिक सेक्टर है सेक्शन है वही साडा टोटली जो है वो फूड बेस्ड कंसेप्ट है तो जो सा गाया ब्रांड है वो टोटली असी हेल्थ कॉन्शियस
ਹੈਲਥ ਸਪਲੀਮੈਂਟ ਦਾ ਹੀ ਬ੍ਰਾਂਡ ਹੈ ਸਾਡਾ ਅੰਮ੍ਰਿਤਸਰ ਅੱਜ ਦੇਖੋ ਥਰਡ ਡੇ ਹੈ ਅਜੇ ਤਾਂ ਕੋਈ ਇੰਨਾ ਖਾਸ ਰਿਸਪੋਂਸ ਫਿਲਹਾਲ ਆ ਨਹੀਂ ਰਿਹਾ ਬਾਕੀ ਹੈ ਕਿ ਫੁੱਟਫਾਲ ਅੱਛਾ ਹੈ ਕਸਟਮਰ ਦਾ ਅਤੇ ਬਾਕੀ ਅੱਗੇ ਦੇਖਦੇ ਹਾਂ ਕਿ ਲੈਟਸ ਸੀ ਕੀ ਹੁੰਦਾ ਕੀ ਮੈਸੇਜ ਦੇਣਾ ਚਾਹੁੰਦੇ ਅੰਮ੍ਰਿਤਸਰ ਦਾ ਅੰਮ੍ਰਿਤਸਰ ਵਾਸੀ ਜਿਉਂਦੇ ਵਸਦੇ ਰਹਿਣ ਵਧੀਆ ਸ਼ਹਿਰ ਹੈ ਸੋਹਣਾ ਸ਼ਹਿਰ ਹੈ ਰੱਬ ਦੀ ਨਗਰੀ ਹੈ ਜੀ ਅਤੇ ਖਾਣ ਪੀਣ ਦੀ ਮੌਜ ਹੈ ਅਤੇ ਲੋਕ ਜ਼ਰੂਰ ਆਉਣ ਅੰਮ੍ਰਿਤਸਰ ਇੰਨਾ ਵਧੀਆ ਅਗਰ ਕੋਈ ਉਪਰਾਲਾ ਹੋਇਆ ਜਾਂ ਕੋਈ ਆਪਣਾ ਐਗਜੀਬਿਸ਼ਨ ਲੱਗੀ ਹੈ ਤਾਂ ਆਉਣਾ ਚਾਹੀਦਾ ਵਿਜ਼ਿਟ ਕਰਨਾ ਚਾਹੀਦਾ ਸਾਰਿਆਂ ਨੂੰ ਅਤੇ ਆ ਕੇ ਆਪਣਾ ਇੱਕ ਵਾਰ ਦੇਖਣਾ ਚਾਹੀਦਾ ਕਿ ਕੀ ਨਵੇਂ ਪ੍ਰੋਡਕਟਸ ਨੇ ਕੀ ਨਵੇਂ ਕੰਪਨੀਜ਼ ਨੇ ਕੀ ਨਵੇਂ ਬ੍ਰਾਂਡਸ ਨੇ ਉਹਨਾਂ ਨੂੰ ਵੀ ਥੋੜ੍ਹਾ ਨੌਲੇਜ ਡਿਵੈਲਪ ਹੋਏਗੀ ਸਰ ਵੱਲੋਂ ਜੀ ਪੁਲਿਸ ਦਾ ਆਪਣਾ ਬਾਹਰ ਹੈ ਪ੍ਰਬੰਧ ਪੁਲਿਸ ਦਾ ਪ੍ਰਬੰਧ ਹੋਇਆ ਪਿਆ ਬਾਕੀ ਕੀ ਕਹਿੰਦੇ ਨੇ ਅਸੀਂ ਤਾਂ ਆਪਣਾ ਅੰਦਰ ਹੀ ਲੱਗੇ ਹੋਏ ਹਾਂ ਬਾਹਰ ਤਾਂ ਉਹਨਾਂ ਹੀ ਦੇਖਣ ਕੀ ਹੈ ਕਿ ਜਾਂ ਐਗਜੀਬਿਸ਼ਨ ਵਾਲਿਆਂ ਨੂੰ ਜ਼ਿਆਦਾ ਪਤਾ ਹੋਏਗਾ ਸਿੰਘ ਹੈ ਜੀ ਮੈਂ ਜ਼ੁਨੇਲੀਆ ਹਬਸ ਇੰਡੀਆ ਤੋਂ ਹਾਂ ਲੁਧਿਆਣੇ ਤੋਂ ਸਾਡੇ ਪਿਓਰ ਆਯੁਰਵੈਦਿਕ ਪ੍ਰੋਡਕਟ ਆਉਂਦੇ ਹੈ ਜਿਵੇਂ ਸਾਡਾ ਹੇਅਰ ਆਇਲ ਹੈ 100% ਨੈਚੁਰਲ ਹੈ ਜੀ ਇਹ 'ਚ ਕੋਈ ਪ੍ਰਿਜ਼ਰਵੇਟਿਵ ਨਹੀਂ ਕੋਈ ਕਲਰ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ ਹੈਗਾ ਮਤਲਬ ਜਿੰਨੇ ਵੀ ਹੇਅਰਫਾਲ ਦੀ ਮਾਤਰਾ ਵਿਦਇਨ 15 ਡੇਜ਼ ਹੇਅਰਫਾਲ ਖਤਮ ਹੋ ਜੂਗਾ ਉਸ ਤੋਂ ਬਾਅਦ ਡੈਂਡਰਫ 3 to 4 ਡੇਜ਼ ਖਤਮ ਹੋ ਜੂਗਾ 100% ਸ਼ੋਰ ਕਰਦੇ ਹਾਂ ਅਸੀਂ ਔਰ ਸਾਡੇ ਕੋਲ ਰਿਜ਼ਲਟ ਹੈਗੇ ਹੈ ਕਿਉਂਕਿ ਅਸੀਂ 100% ਨੈਚੁਰਲ ਚੀਜ਼ਾਂ ਬਣਾ ਰਹੇ ਹਾਂ ਸਾਰੀਆਂ ਅੰਮ੍ਰਿਤਸਰ ਪਹਿਲੀ ਵਾਰੀ ਆਇਆ ਜੀ ਫਸਟ ਟਾਈਮ ਹੈ ਸਾਨੂੰ ਬਹੁਤ ਵਧੀਆ ਅੰਮ੍ਰਿਤਸਰ ਦੇ ਵਾਸੀਆਂ ਨੇ ਰਿਸਪੌਂਸ ਦਿੱਤਾ ਈਵਨ ਸਰ ਸਾਡੇ ਕੋਲ ਜਿਹੜੇ ਪਹਿਲੇ ਦਿਨ ਕਸਟਮਰ ਪ੍ਰੋਡਕਟ ਲੈ ਕੇ ਗਏ ਸੀਗੇ ਉਹਨਾਂ ਦੇ ਰਿਵਿਊ ਬੜੇ ਵਧੀਆ ਆ ਰਹੇ ਮੈਂ ਤਾਂ ਇਹ ਹੈਰਾਨ ਹਾਂ ਸ਼ੁਕਰ ਹੈ ਪਰਮਾਤਮਾ ਦਾ ਬਹੁਤ ਵਧੀਆ ਰਿਜ਼ਲਟ ਹੈਗੇ ਸਾਡੇ ਪ੍ਰੋਡਕਟਸ ਦੇ ਔਰ ਬਹੁਤ ਵਧੀਆ ਨੈਚੁਰਲ ਚੀਜ਼ਾਂ ਨੇ ਲੋਕਾਂ ਨੇ ਤੁਸੀਂ ਦੇਖੋ 10-10 ਤਰ੍ਹਾਂ ਦੇ ਸ਼ੈਂਪੂ ਆਉਂਦੇ ਸੀ ਉਹਨਾਂ 2 ਤਰ੍ਹਾਂ ਦੇ ਸ਼ੈਂਪੂ ਤਿਆਰ ਕੀਤਾ ਹੈ ਇੱਕ ਅਨੀਅਨ ਸ਼ੈਂਪੂ ਹੈ ਇੱਕ ਪਿਓਰ ਆਯੁਰਵੈਦਿਕ ਸ਼ੈਂਪੂ ਹੈ ਅੰਮ੍ਰਿਤਸਰ ਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਜੀ ਆਓ ਜੀ ਪਾਈਟੈਕਸ ਦੇ ਐਗਜੀਬਿਸ਼ਨ ਲੱਗੀ ਰਣਜੀਤਿਆਂ ਨੂੰ ਜ਼ਰੂਰ ਆਓ ਜ਼ਰੂਰ ਸੇਵਾ ਦਾ ਮੌਕਾ ਦਿਓ ਔਰ ਬਹੁਤ ਅੱਛੇ ਰਿਜ਼ਲਟਸ ਤੁਹਾਨੂੰ ਦਿਖਾਵਾਂਗੇ ਦੱਸਾਂਗੇ ਆਯੁਰਵੈਦਿਕ ਕੀ ਚੀਜ਼ਾਂ ਆਉਂਦੀਆਂ ਨੇ 100% ਨੈਚੁਰਲ ਚੀਜ਼ਾਂ ਨੇ ਸਾਡੇ ਕੋਲ ਸਾਡੇ ਕੋਲ ਸੋਪ ਹੈਗੇ ਆ ਇਹ 1 ਟਾਈਮ ਯੂਜ਼ ਕਰੋ ਟੈਨਿੰਗ ਦੀ ਪ੍ਰੋਬਲਮ ਦੂਰ ਹੋ ਜਾਏਗੀ ਮੇਰਾ ਨਾਮ ਵਿਕਾਸ ਛਿੱਬਰ ਹੈ ਅਤੇ ਮੈਂ ਹਾਈਜੀਨਿਕ ਰਿਸਰਚ ਇੰਸਟੀਚਿਊਟ ਪ੍ਰਾਈਵੇਟ ਲਿਮਿਟਡ ਜੋ ਸਾਡੀ ਕੰਪਨੀ ਦਾ ਨਾਮ ਹੈ ਜੋ ਸਟ੍ਰੀਕਸ ਦੇ ਬੇਸਿਕ ਜੋ ਸਾਡੀ ਪੇਰੈਂਟ ਕੰਪਨੀ ਹੈ ਅਤੇ ਮੈਂ ਇਸ ਕੰਪਨੀ 'ਚ ਆਮ ਵਰਕਿੰਗ ਐਜ ਰੀਜਨਲ ਹੈੱਡ ਰੀਜਨਲ ਮੈਨੇਜਰ ਹਾਂ ਮੈਂ ਅਤੇ ਕੀ ਲੈ ਕੇ ਆਏ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਅਸੀਂ ਫਸਟ ਟਾਈਮ ਅਸੀਂ ਪਾਰਟੀਸਪੇਟ ਕਰ ਰਹੇ ਹਾਂ ਇਸ ਐਗਜੀਬਿਸ਼ਨ 'ਚ ਅਤੇ ਨੋਰਮਲੀ ਅਸੀਂ ਚੰਡੀਗੜ੍ਹ 'ਚ ਸੀ ਹੈਗੀ ਐਗਜੀਬਿਸ਼ਨ ਹੁੰਦੀ ਹੈਗੀ ਹੈ ਜੋ ਇਸੀ ਲੈਵਲ ਦੀ ਹੈਗੀ ਹੈ ਜੋ ਅਸੀਂ ਅੱਜ ਇੱਥੇ ਦੇਖਿਆ ਹੈਗਾ ਅਤੇ ਅਸੀਂ ਫਸਟ ਟਾਈਮ ਪਾਰਟੀਸਪੇਟ ਕਰ ਰਹੇ ਸੀਗੇ ਇੱਥੇ ਪਿੱਛੇ ਕਰਨਾ ਚਾਹੁੰਦੇ ਸੀ ਲੇਕਿਨ ਡਿਊ ਟੂ ਕਰੋਨਾ ਐਗਜੀਬਿਸ਼ਨ ਨਹੀਂ ਹੋਈ ਅਤੇ ਫਸਟ ਟਾਈਮ ਕੀਤਾ ਸਾਨੂੰ ਬਹੁਤ ਅੱਛਾ ਰਿਸਪੋਂਸ ਮਿਲ ਰਿਹਾ ਹੈਗਾ ਇੱਕ ਥੋੜ੍ਹਾ ਜਿਹਾ ਸਾਡੇ ਤੋਂ ਇਹ ਹੋ ਗਿਆ ਕਿ ਜੋ ਸਾਡਾ ਸਟਾਲ ਹੈਗਾ ਅਸੀਂ ਨੋਰਮਲ FMCG ਜਿਹੜੇ ਸਟਾਲ ਹੈਗੇ ਉਹਨਾਂ ਦੇ ਨਾਲ ਨਹੀਂ ਆ ਥੋੜ੍ਹਾ ਲੇਟ ਹੋ ਗਏ ਸੀ ਅਸੀਂ ਡਿਸੀਜਨ ਮੇਕਿੰਗ 'ਚ ਬਟ ਅਦਰਵਾਈਜ਼ ਸਾਨੂੰ ਅੰਮ੍ਰਿਤਸਰ ਦੀ ਜਨਤਾ ਦਾ ਬਹੁਤ ਪਿਆਰ ਮਿਲ ਰਿਹਾ ਹੈਗਾ ਲੋਕ ਬਹੁਤ ਵਿਜ਼ਿਟ ਕਰ ਰਹੇ ਹੈਗੇ ਨੇ ਇੱਥੇ ਸਾਡੇ ਸਟਾਲ ਨੂੰ ਸਟ੍ਰੀਕਸ ਬੀਇੰਗ ਏ ਦੀ ਨੋਨ ਬ੍ਰਾਂਡ ਲੋਕ ਜਾਣਦੇ ਹੈਗੇ ਸਟ੍ਰੀਕਸ ਦੇ ਬਾਰੇ ਅਤੇ ਸਾਨੂੰ ਅੱਛਾ ਰਿਸਪੋਂਸ ਮਿਲ ਰਿਹਾ ਸਾਡੇ ਕੋਲ ਨੋਰਮਲੀ ਅਸੀਂ ਹੇਅਰ ਕਲਰ ਦੀ ਡੀਲ ਕਰਦੇ ਹਾਂ ਸਾਡੀ ਕੰਪਨੀ ਦੀ ਜੋ ਐਕਸਪਰਟੀਜ਼ ਹੈ ਉਹ ਹੇਅਰ ਕਲਰ ਵਿੱਚ ਹੈਗੀ ਹੈ ਅਤੇ ਅਸੀਂ ਹੇਅਰ ਕਲਰ ਸਾਡੇ ਕੋਲ ਅਲੱਗ ਅਲੱਗ ਤਰ੍ਹਾਂ ਦੇ ਹੇਅਰ ਕਲਰਸ ਹੈਗੇ ਨੇ ਪਲੱਸ ਹੇਅਰਸ ਨੂੰ ਸਮੂਥ ਰੱਖਣ ਵਾਸਤੇ ਸ਼ਾਈਨਿੰਗ ਰੱਖਣ ਵਾਸਤੇ ਸਾਡੇ ਹੇਅਰ ਸੀਰਮਸ ਆਉਂਦੇ ਹੈਗੇ ਨੇ ਜੋ ਕਿ ਸਾਡੀ ਮੋਨੋਪਲੀ ਬ੍ਰਾਂਡ ਹੈ ਸਾਡਾ ਮਾਰਕੀਟ 'ਚ ਮੋਨੋਪਲੀ ਹੈਗੀ ਆ ਵੀ ਵਾਰ ਦਾ ਪਾਇਨੀਅਰਸ ਅਸੀਂ ਸਭ ਤੋਂ ਪਹਿਲੇ ਸ਼ੁਰੂਆਤ ਕੀਤੀ ਸੀਗੀ ਔਰ ਇਸ ਟਾਈਮ ਸਾਡਾ ਹੇਅਰ ਸੀਰਮ ਬ੍ਰਾਂਡ ਇਕੱਲਾ ਹੀ 100 ਕਰੋੜ ਤੋਂ ਉੱਪਰ ਦਾ ਬ੍ਰਾਂਡ ਹੈਗਾ ਹੇਅਰ ਕਲਰ ਜਿਹੜਾ ਹੇਅਰ ਸੀਰਮ ਹੈਗਾ ਇਸ ਤੋਂ ਇਲਾਵਾ ਸਾਡੇ ਹੇਅਰ ਕਲਰਸ ਆਉਂਦੇ ਨੇ ਡਿਫਰੈਂਟ ਰੇਟ ਕੈਟਾਗਰੀਜ਼ ਹੈਗੇ ਨੇ 15 ਰੁਪਏ ਤੋਂ ਲੈ ਕੇ ਜਿਹੜਾ ਸਾਡਾ ਟੱਚ ਅਪ ਆਉਂਦਾ ਹੈਗਾ ਉਹ ਸਿਰਫ ਟੱਚ ਅਪ ਪਰਪਜ਼ ਵਾਸਤੇ ਹੈਗਾ ਉਸ ਤੋਂ ਬਾਅਦ ਸਾਡੇ ਪਾਊਚਿਸ ਆਉਂਦੇ ਹੈਗੇ ਨੇ ਉਸ ਤੋਂ ਬਾਅਦ ਸ਼ੈਂਪੂ ਕਲਰ 'ਚ ਵੀ ਸਾਡੀ ਮਾਸਟਰੀ ਹੈਗੀ ਅਸੀਂ ਪਾਇਨੀਅਰਸ ਅਸੀਂ ਵੀ ਵਾਜ਼ ਦਾ ਫਸਟ ਵਨ ਟੂ ਇੰਟਰੋਡਿਊਸ ਸ਼ੈਂਪੂ ਕਲਰ ਇੰਡੀਆ 'ਚ ਕੀਤਾ ਸੀਗਾ ਔਰ ਇਸ ਟਾਈਮ ਅਸੀਂ ਨੰਬਰ 1 ਚੱਲਦੇ ਹੈਗੇ ਹਾਂ ਉਹ ਵੀ 100 ਕਰੋੜ ਦਾ ਬ੍ਰਾਂਡ ਹੈਗਾ ਕਿੰਨੀਆਂ ਕੁ ਬ੍ਰਾਂਚਾਂ ਨੇ ਸਾਡੀਆਂ ਅਸੀਂ ਬੰਬੇ ਬੇਸ ਸਾਡੀ ਕੰਪਨੀ ਹੈਗੀ ਹੈ ਆਲਮੋਸਟ 50 ਸਾਲ ਪੁਰਾਣੀ ਕੰਪਨੀ ਹੈਗੀ ਹੈੱਡ ਆਫਿਸ ਸਾਡਾ ਬੰਬੇ 'ਚ ਹੈਗਾ ਅਤੇ ਅਸੀਂ ਪੰਜਾਬ ਵਿੱਚ ਆਲਮੋਸਟ ਅਸੀਂ 100 ਦੇ ਕਰੀਬ ਅਸੀਂ ਟਾਊਨ ਕਵਰ ਕਰਦੇ ਹਾਂ ਡਾਇਰੈਕਟਲੀ ਕਵਰ ਕਰਦੇ ਹਾਂ ਜਿੱਥੇ ਸਾਡੇ ਸਟਾਕਿਸ 'ਚ ਹੈਗੇ ਨੇ ਇਸ ਤੋਂ ਇਲਾਵਾ ਇੰਡਾਇਰੈਕਟ ਵੀ ਹੈਗੇ ਨੇ ਉਹ ਤੁਸੀਂ ਸਮਝ ਲਓ 100 ਦੇ ਕਰੀਬ ਇੰਡਾਇਰੈਕਟ ਵੀ ਹੋਣਗੇ ਜਿਹੜੇ ਕਿ ਸਾਡੇ ਸਟਾਕਿਸ 'ਚ ਅੱਗੇ ਕਵਰ ਕਰਦੇ ਹੈਗੇ ਸਾਡੀ ਇੱਥੇ ਫੀਲਡ ਫੋਰਸ ਹੈ ਤਕਰੀਬਨ 30 ਬੰਦੇ ਸਾਡੇ ਕੰਪਨੀ ਦੇ ਪੰਜਾਬ ਵਿੱਚ ਕੰਮ ਕਰਦੇ ਹੈ ਅੰਮ੍ਰਿਤਸਰ ਆ ਕੇ ਸਾਨੂੰ ਅੰਮ੍ਰਿਤਸਰ ਤਾਂ ਵੈਸੇ ਖਾਣੇ ਪੀਣੇ ਵਾਸਤੇ ਬਹੁਤ ਮਸ਼ਹੂਰ ਹੈ ਲੋਕ ਇੱਥੇ ਦੇ ਬਹੁਤ ਬਹੁਤ ਵਧੀਆ ਲੋਕ ਹੈਗੇ ਨੇ ਸਾਨੂੰ ਬਹੁਤ ਅੱਛਾ ਰਿਸਪੋਂਸ ਮਿਲਦਾ ਹੈਗਾ ਲੋਕਾਂ ਨੂੰ ਅਸੀਂ ਲੋਕ ਇਨਕੁਆਇਰ ਸਾਡੇ ਤੋਂ ਪੁੱਛ ਰਹੇ ਨੇ ਜਿਨ੍ਹਾਂ ਨੂੰ ਨਹੀਂ ਪਤਾ ਸਾਡੇ ਬ੍ਰਾਂਡ ਬਾਰੇ ਪੁੱਛ ਰਹੇ ਇਨਕੁਆਇਰੀ ਕਰ ਰਹੇ ਨੇ ਔਰ ਬੜੇ ਇੰਟਰਸਟ ਨਾਲ ਉਹ ਪੁੱਛ ਰਹੇ ਨੇ ਉਹ ਚੀਜ਼ਾਂ ਲੈ ਕੇ ਵੀ ਜਾ ਰਹੇ ਨੇ ਅਸੀਂ ਇੱਥੇ ਉਹਨਾਂ ਨੂੰ ਕਾਫੀ ਡਿਸਕਾਊਂਟ ਵੀ ਦੇ ਰਹੇ ਹਾਂ ਜੋ ਮਾਰਕੀਟ ਤੋਂ ਮਿਲਦਾ ਹੈਗਾ ਰੇਟ ਉਸ ਤੋਂ ਕਾਫੀ ਅਸੀਂ ਸਸਤੇ ਇੱਕ ਪ੍ਰੋਮੋਸ਼ਨ ਕਰ ਰਹੇ ਹੈਗੇ ਹਾਂ ਅਤੇ ਉਹਦੇ ਨਾਲ
की वैरायटी है मेरे पास, ज्वेलरी है आजकल बहुत ट्रेंडिंग, बिग बॉस आए जो गर्लिश चीज़ें हैं, पॉल सेट्स हैं, ये पैंट्स वेलवेट में मैरिज फंक्शन के लिए डालने के लिए चीज़ें हैं, वुलन चीज़ें हैं मेरे पास पाकिस्तानी स्टाइल की, आप सब मैंने डिस्प्ले किया हुआ है, कोट पैंट से लेके ये 1000 से लेके 8000-9000 तक सारी प्राइजेस हैं मेरे पास। कैसा रिस्पॉन्स मिल रहा है अमृत? बहुत अच्छा मिल रहा है, अमृतसर बहुत प्यार कर रहा है डेमो क्रिएशंस को। I'm very overwhelmed. Thank you so much. प्रॉपर श्रीनगर से आया हूँ, कश्मीर से। क्या लेके आए अमृतसर में आप? हमारा कश्मीरी पश्मीना में भी हैं, कापड़ हैं, सब कुछ लाए हैं, एम्ब्रॉयडरी वाले भी, कलमकारी हैं, सब कुछ। पहली बार आए अमृतसर? नहीं, पिछले 15 साल से आ रहा हूँ मैं यहाँ पे। यहाँ पर रिस्पॉन्स मिल रहा है? ठीक, अच्छा रिस्पॉन्ड आ रहा है। 2 साल तो कोरोना का जो रहा, जो उसके तो खराबी हो गई उससे, तो बाकी हमारा बिजनेस यहाँ अच्छा होता है। जी जी। अमृतसर को क्या मैसेज देना चाहते हैं आप? अमृतसर पीपल आर वेरी नाइस, वेरी हैम्बल एंड वेरी हॉस्पिटैलिटी भी हैं उनकी, हमारी कश्मीर की तरफ से कश्मीरी जैसे हैं, एक ही जैसे लग रहे हैं, माहौल भी अच्छा है, वी आर वेरी हैप्पी हियर डूइंग बिजनेस। बठिंडा के मॉडल टाउन में डॉग शो करवाया गया जिसमें बड़ी संख्या में डॉग पालकों ने भाग लिया और अपने अपने डॉग्स के जोर दिखाई। इस मौके पर शो के प्रबंधकों ने बताया कि इस शो में पंजाब ही नहीं बल्कि हरियाणा, राजस्थान, हिमाचल प्रदेश, जयपुर से आए डॉग्स ने इसमें हिस्सा लिया है जिसमें मुकाबले करवाए गए और विजेता रहे डॉग्स को इनाम भी दिए गए। प्रोग्राम हर साल करवाने जी डॉग शो अपना, तो डॉग शो अपने दो होंगे, एक बठिंडा के भी होंगे तो एक ई वी आर इंटरनेशनल डॉग शो भी होंगे, जी अमेरिका तो टीम आँदी है सारी, तो वो ई वी आर के नाँ पर होंगे डॉग शो। तो ये डॉग शो तू देख ही सकते हैं ना, अपने डॉग शो के उत्ते सारे भरा पहुंचे। डॉग शो करवाउन का रीजन सब का साडा सब तो व्डा यह है भी जेडे भरा गए डॉग के नाल हर बच्चे शौक पैंदा जी, जे मापियां दे नाल कोई बच्चा हुंदा ना डॉग शो ते देख के तो शौक पैंदा, इधर नूं जे जिहदी सुरत हो गई होर कमान वल नहीं जांदा बच्चा कोई भी, साडा बस यही गल्ला है, एक फोकस यह काम दी रहिंदा है कि जी वध तों वध मुंडियां नूं इह जे काम दे विच जोड़ीए, नाल धंधे दे विच जोड़ीए, नाले शौक है ते नाले एक प्रॉफिट भी हैगा जी, जे चंगी ब्रीड ते आपां काम करदे आ किसी भी ब्रीड ते काम कर ले, ऑल ब्रीड दा डॉग शो है। ते जिहड़ी हस्की आ उहदा स्पेशलिटी रिंग लग्गा जिहड़ी हस्की, ते इह वी बाहर दी फॉरन दी ब्रीड ही है जी, ते अड्डो अड्ड फॉरन दी ब्रीडां तकरीबन 275 क ब्रीडां जिहदे विच 60-65 ब्रीडां हर शो दे उत्ते पहुंचदियां जी। गल करिए इत्थे आपां अज उहदे शो च इत्थे आपां कित्थे कित्थे बंदे आए जी? अपने तां ऑल पंजाब ही है जी, बाकी दिल्ली कन्नू भी आया, हरियाणा आ जांदा जी, राजस्थान आ जांदा, उस तरह दा ब्रीडर काफी है जी, जयपुर तों भी आउंदे आ जी, ते हिमाचल तो हो गए जी, जम्मू कन्नू भी हो गए, ये काफी है भी ब्रीडरां दा जी, चारे पासे ब्रीडर फैले हुए है, ये मतलब कोई स्टेट दे नाल नहीं, ये मतलब ऑल इंडिया ही हो जाता सारा भी, हो सकता जिम्मे हम साडे जसवान है वो भी साडा साउथ इंडिया तो बुलाए हुए जी, कई कुत्ते साउथ इंडिया कन्नू भी आउंदे जी, इदां हर थां ते तो कोने कोने तो कुत्ता पहुंचदा जी इंडिया च। किन्ने इनाम रखे गए? नाम साडे रखे गए जी, नाम साडे 10 नाम हुंदे जी, नगद कैश तो 7500 तो स्टार्ट हो जांदा, थल्ले नूं उतरी जांदे 1000-1000 रुपया, ते बाकी बेस्ट पप्पी हो गया, अमिंदर पप्पी हो गया जी, है ना, ਇਦਾਂ ਹੋ ਗਿਆ ਜੀ। ਹਾਂਜੀ, ਸਪੈਸ਼ਲਿਟੀ ਰਿਜ਼ਲਟ ਨਾਲ ਦੀ ਨਾਲ ਜਿਹੜੇ ਤਾਂ ਹੁਣ ਰਿੰਗ ਚੱਲੀ ਜਾਂਦੇ, ਬਰੀਡ ਦਾ ਰਿਜ਼ਲਟ ਤਾਂ ਨਾਲ ਦੀ ਨਾਲ ਆਈ ਜਾਂਦਾ, ਜਿਹੜੇ ਬਰੀਡ ਦੇ ਵਿੱਚੋਂ ਮਤਲਬ ਜਿੱਤਦੇ ਆ ਕੁੱਤੇ, ਸਾਰੇ ਆਪਦੀ ਬਰੀਡ ਦੇ ਵਿੱਚ ਜਿੱਤ ਕੇ ਐਂਡ ਤੇ ਲੈਣਾ ਪਊਗਾ ਸਾਹਮਣੇ। ਅੱਜ ਨਾਮ ਕਿਹਨੂੰ ਮਿਲੇਗਾ ਕਿਹੜੀ? ਨਹੀਂ, ਬਰੀਡ ਉਹ ਚੱਲੀ ਜਾਂਦਾ ਜੀ ਹਜੇ, ਉਹਦਾ ਮੈਂ ਡਿਟੇਲ ਨਹੀਂ ਅਸੀਂ ਕਰਦੇ ਹੁਣ, ਬਰੀਡਿੰਗ ਜਿਵੇਂ ਜਰਮਨ ਦਾ ਹੋ ਜਾਂਦਾ, ਜਿਹੜੇ ਇਹਨਾਂ 'ਚੋਂ ਜਿੱਤਣਗੇ ਉਹਨਾਂ ਨੂੰ ਜੱਜ ਨੇ ਫਸਟ ਸੈਕਿੰਡ ਪ੍ਰਾਈਜ਼ ਦੇ ਦੇਣੇ ਜੀ ਬਰੀਡ ਦੇ, ਉਦੋਂ ਬਾਅਦ ਜਿਹੜੇ ਜਿੱਤਣਗੇ ਕੁੱਤੇ ਉਹ ਸ਼ਾਮ ਨੂੰ ਇਕੱਠੇ ਹੋਣਗੇ ਇੱਕ ਵਾਰੀ ਸਾਰੇ ਰਿੰਗ ਦੇ ਵਿੱਚ, ਜਾਨੀ ਕਿ ਆਲ ਬਰੀਡ ਦੇ ਜਿਹੜੇ ਜਿਹੜੇ ਜਿੱਤੇ ਹੋਣਗੇ ਫਸਟ ਤੇ ਸੈਕਿੰਡ ਕੁੱਤਾ, ਉਹਨਾਂ ਦੇ ਵਿੱਚੋਂ ਹਰ ਬਰੀਡ ਦੇ ਵਿੱਚੋਂ ਜਿਹੜੀ ਜੱਜ ਦੀ ਚੋਇਸ ਹੋਈ ਉਹ ਛਾਂਟ ਕੇ ਲਾਈਨ ਅਪ ਕਹਿ ਜਾਂਦੇ ਆ ਵੈਸਟਰਨ ਸ਼ੋ, ਮਤਲਬ ਵੀ ਫਸਟ ਸੈਕਿੰਡ ਉਹਦੇ ਵਿੱਚੋਂ ਕੁੱਤਿਆਂ ਨੂੰ ਨਗਦ ਪ੍ਰਾਈਜ਼ ਮਿਲਣਗੇ। ਪਹਿਲਾਂ ਕੁੱਤੇ ਆਪਦੀ ਆਪਦੀ ਬਰੀਡ ਕਲੀਅਰ ਕਰਨਗੇ ਜੀ, ਇੰਡ ਦੇ ਉੱਤੇ ਆ ਕੇ ਸਾਰੇ ਕੁੱਤਿਆਂ ਦੇ ਵਿੱਚੋਂ ਕਲੀਅਰ ਕਰਨਗੇ। ਕਿਆ ਪ੍ਰੋਗਰਾਮ ਹੈ ਯਹਾਂ? बस शो कर रहे हैं डॉग जो ओनर्स के शो के लिए जी, उन्होंने बोला हमारा डॉग शो कर दो, उसको रिंग में उतार रहे हैं। आपके पास कौन कौन सी नस्ल है? मेरे घर पे है डॉबरमैन, जर्मन शेफर्ड, लैब्राडोर, गोल्डन रिटीवर, अमेरिकन। बठिंडा फर्स्ट टाइम, बठिंडा शहर में तो फर्स्ट टाइम एंट्री किया हूँ, रामा मंडी तो 10 साल हो गया रहते मेरे को, ओनली बोल्डिंग ट्रेनिंग देता था, अभी अब बठिंडा में विजिट करने लग गया हूँ, तो नेक्स्ट टाइम तो और डॉग लेकर आऊंगा, क्योंकि ओनर्स को क्रेज बढ़ रहा है, ट्रेनर मिल रहा है उनको, ट्रेनिंग के लिए फैसिलिटी मिल रही है, तो पार्टिसिपेट भी बद लोग बद तो बद करेंगे, क्योंकि डॉग ट्रेंड होगा तो उन्हें शो करने में कोई समस्या नहीं होती। डॉग ही है और भी कुछ है आपके पास? घर में ओनली डॉग्स। नव युवक सभा इलेक्ट्रिकल मार्केट फगवाड़ा गेट की ओर से 55वां माँ भगवती का जागरण बड़ी ही श्रद्धा भाव से करवाया गया जिसमें प्रसिद्ध भजन गायक मदन लाल महंत, दिव्य शक्ति एंड पार्टी चरंदर वाले और स्टार माधवन राय ने माँ भगवती की महिमा का गुणगान कर उपस्थित भक्तों को झूमने पर विवश कर दिया।
इस मौके पर दैनिक सवेरा के मुख्य संपादक शीतल विच, विधायक रमन अरोड़ा, पूर्व विधायक राजेंद्र बेरी ने बतौर मुख्य अतिथि शिरकत कर माथा टेक आशीर्वाद प्राप्त किया। इस दौरान सैम आर्ट ग्रुप ने शिव तांडव कर उपस्थित भक्तों को मंत्रमुग्ध किया। इस अवसर पर संजय कोचर सहित कमेटी के सभी सदस्यगण शामिल रहे। वहीं सारी रात भंडारा अटूट चलता रहा। जालंधर से हलचल के लिए प्रभजोत सिंह की रिपोर्ट। आर्य समाज मंदिर शहीद भगत सिंह नगर में साप्ताहिक हवन यज्ञ का आयोजन किया गया, जिसमें जसविंदर कालिया और उषा कालिया ने मुख्य यजमान के रूप में शामिल होकर पवित्र वेद मंत्रों से हवन यज्ञ में आहुतियां डाली। इस मौके पर विद्वान आचार्य रंजीत आर्य ने विधिवत पूजा अर्चना कर यज्ञ को संपन्न करवाया। इस मौके पर आर्य समाज के प्रसिद्ध भजन गायक सोनू भारती ने मधुर भजनों का गुणगान कर उपस्थित संगतों को मंत्रमुग्ध कर दिया। इस अवसर पर महामंत्री हर्ष लखनपाल और रंजीत आर्य ने आए हुए सभी भक्तों का आभार व्यक्त किया। जालंधर से हलचल के लिए सुदेश भगत की रिपोर्ट। आया अथा वयमादित्य व्रते तवानागसो अदिते स्यामः स्वाहा इदं वरुणाय दित्याय दित्ये च इदं नमः। अगर तेरी कृपा ना होती लख खुशियां पार जाया, लख पार खुशियां पार जाया, ये सतगुर उसकी कृपा ना मिलती। अगर दी हुई दात तेरी ना मिलती, अगर दी हुई दात तेरी तो क्या की। और अब अंत में हलचल की गतिविधियों पर एक नजर फिर से। बठिंडा की खेता सिंह बस्ती में लोगों ने मां बेटे पर तेज धार हथियारों से किया हमला, मां की मौत, बेटा गंभीर घायल। संगरूर पुलिस ने कुछ दिन पहले हुई स्नैचिंग की वारदात में एक आरोपी को किया काबू, 10,000 की नकदी, एक मोबाइल किया बरामद। बठिंडा के बस स्टैंड के पीछे बनी आरओ स्पेयर पार्ट्स और बिजली की दुकान में लगी आग, दमकल विभाग की 3 गाड़ियों ने मौके पर पहुंचकर पाया काबू। इसके साथ ही अब तक की गतिविधियां समाप्त होती हैं और ताजा जानकारी के लिए देखते रहिए हलचल।